सत श्री अकाल जी सारिਆਂ ਨੂੰ। ਅੱਜ ਆਪਾਂ ਧਨੀਏ ਦੀ ਚਟਨੀ ਬਣਾਵਾਂਗੇ ਆਪਾਂ ਇਹ ਚਟਨੀ ਕੁੰਡੇ ਦੇ ਵਿੱਚ ਮਿਕਸੀ ਦੇ ਵਿੱਚ ਨਹੀਂ ਬਣਾਵਾਂਗੇ, ਕਿਉਂਕਿ ਮਿਕਸੀ ਦੇ ਵਿੱਚ ਬਣਾਉਣ ਦੇ ਨਾਲ ਉਸ ਚਟਨੀ ਦੇ ਜੋ ਗੁਣ ਨੇ ਉਹ ਖਤਮ ਹੋ ਜਾਂਦੇ ਨੇ। ਇਸ ਕਰਕੇ ਆਪਾਂ ਦੇਸੀ ਤਰੀਕੇ ਨਾਲ ਹੀ ਬਣਾਵਾਂਗੇ। ਇਹਦੇ ਲਈ ਆਪਾਂ ਨੂੰ ਚਾਹੀਦੀ ਹੈ ਲਸਣ ਤੇ ਅਦਰਕ, ਲਾਲ ਸੁੱਕੀ ਮਿਰਚ, ਧਨੀਆ, ਪਿਆਜ਼ ਤੇ ਨਮਕ ਤੇ टमाटर भी चाहिए हैं। टमाटर ਆਪਾਂ ਭੁੰਨ के गैस ਦੇ ਉੱਪਰ उसका छिलका उतार के फिर ਆਪਾਂ ਉਸ ਨੂੰ ਚਟਨੀ 'ਚ ਪਾਵਾਂਗੇ। चलो ਅੱਜ ਦੀ ਚਟਨੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਲਾਲ ਮਿਰਚਾਂ ਸੁੱਕੀਆਂ ਹੋਈਆਂ ਨੇ ਜੋ ਆਪਾਂ ਉਸ ਨੂੰ ਕੁੰਡੇ ਦੇ ਵਿੱਚ ਕੁੱਟਾਂਗੇ। ਨਮਕ ਆਪਣੇ ਸਵਾਦ ਅਨੁਸਾਰ, लसन ते अदरक इन्हां नूं इकट्ठे ही कुटांगे। इस नूं उदों तक कुटना ਜਦੋਂ तक मिर्चां ਦੇ बीज ने ਜਿਹੜੇ ਉਹ ਬਰੀਕ नहीं पीसे ਜਾਂਦੇ। ਹੁਣ ਆਪਾਂ ਧਨੀਆ ਪਾਵਾਂਗੇ। ते प्याज, ਹੁਣ ਆਪਾਂ ਟਮਾਟਰ ਨੂੰ ਗੈਸ ਦੇ ਉੱਪਰ ਇਸ ਤਰ੍ਹਾਂ ਭੁੰਨ ਲਾਂਗੇ। इसनूं ज़्यादा नहीं भुनना, हल्का जिहा भुनना भी इसका छिलका जो है वो उतर जाए आसानी नाल। टमाटर भुनन दे नाल जो चटनी का स्वाद है वो होर भी ज़्यादा निखर के आंदा है। टमाटर का छिलका उतार लांगे। भुनन तो बाद आसानी दे नाल इहदा छिलका उतर जाता है।
ਬਸ ਕਰਾਂਗਾ। ਹੁਣ ਆਪਾਂ ਤੜਕਾ ਲਗਾਵਾਂਗੇ ਚਟਨੀ ਨੂੰ। ਤੜਕਾ ਲਗਾਉਣ ਦੇ ਲਈ ਸਰੋਂ ਦਾ ਤੇਲ ਬੈਸਟ ਹੈ। ਘਿਓ ਜਾਂ ਰਿਫਾਈਂਡ ਦੇ ਵਿੱਚ ਸਾਨੂੰ ਕਦੇ ਵੀ ਤੜਕਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਇਹ ਸਿਹਤ ਲਈ ਸਹੀ ਨਹੀਂ ਹੁੰਦੇ। ਦੂਸਰੀ ਗੱਲ, ਘਿਓ ਨੂੰ ਜਦੋਂ ਆਪਾਂ ਫਰਿੱਜ ਦੇ ਵਿੱਚ ਚਟਨੀ ਨੂੰ ਰੱਖਾਂਗੇ ਤਾਂ ਘਿਓ ਉਹ ਜੰਮ ਜਾਂਦਾ ਹੈ। ਸਰੋਂ ਦੇ ਤੇਲ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਤੇਲ ਗਰਮ ਹੋ ਜਾਊ ਤਾਂ ਆਪਾਂ ਹੁਣ ਚਟਨੀ ਨੂੰ ਇਹਦੇ ਵਿੱਚ ਪਾਵਾਂਗੇ। बहुत ही ध्यान देना। ਸਾਡੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਤੁਸੀਂ 1 ਹਫ਼ਤੇ ਤੱਕ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ। ਇਹ ਬਹੁਤ ਹੀ ਸਵਾਦਿਸ਼ਟ ਬਣਦੀ ਹੈ, ਚਾਹੇ ਤੁਸੀਂ ਖੁਦ ਖਾਓ ਚਾਹੇ ਆਪਣੇ ਮਹਿਮਾਨਾਂ ਨੂੰ ਖਵਾਓ। ਸਾਡੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ।